मम्मी ये ड्रिंक करते ने, मैनू स्मेल आई है। ना ना पुत, ड्रिंक नहीं करता, वह सारा दिन थकिया सी ना व्याह करके, और ता इदा पै गया होना। थके होने नाल बंदे दे मुँह चो स्मेल तो नहीं आती। ना ना लवप्रीत, ये तो रोटी लैन गया सी ते दुकान ते ना गेड़ा मारन गया सी, राज कोई जूस जा पी लिया होना, ऐ तो मेरा भरा बहुत साऊ है, ड्रिंक नहीं करता ये। ठीक है, पर मैनू पता नहीं क्यों इदा लगता पे है कि इन्होंने ड्रिंक ही की है। ना ना पुत, आ बहम का कोई इलाज नहीं, आ हुण तो इहनू सौण दे, सवेरे नू आप ही पुछ ली। चलो ठीक है, मान लैनी हाँ, हुण मैं चेंज कर आवां। मर जाने ने फसा देना सी अज। होर की मम्मी, मैं इदा करती हूँ लवप्रीत नूं ना अपने नाल पा लैनी आ, जे मर जाने दे कोल पैगी तो उन्हें सारा कुछ अज ही पता लग जाना। हाँ एवें ही कर ला, जिन्नी देर बच सकते उन्नी देर तो बचिए। मम्मी मैं एक गल समझ ये नहीं आ रही भी आप हूँ डरते क्यों पे हाँ, विह तो हो ही गया, जो वह पींदा है जो उन्होंने पता लग भी गया तो हूँ की कर लेंगे। वह इनू पींदा देखेगी ना, उन्हें आप ही पता लग जाएगा, पर आप अपने मुँह नहीं दसना कुछ भी। चलो ठीक है मम्मी, फिर मैं लवप्रीत नाल पैनी हाँ, बुआ लाओ इन्हें इतने पिया रहन दो कल। नवी नो लिया के बूहे गुंडे सारे लगाए पे है, कितने है नवी नो? इस घर की नवी नो मेरी माँ ते मेरी भैन सामने कमरे च बैठे ने। चल आ फिर तू भी नाली, तू किधर चला है? ओ ना ना, मैं दुकान तो लेट हो गया, तुसी मिलो जाके। मेरे पुत ना ऐदे ही सिर सिरे नहा धो के तैयार हो जाया कर, आ कोई आंढी गुआंढी आ जाता तेनू देखने वास्ते, बाकी रही रोटी की गल, ए टीना बैठी है तेनू सिखा देगी। हाँ जी ठीक है मम्मी। और भैन जी मुबारक हो थानू, मुंडा ब्याह ही दिता फिर तुसी अपना। हाँ जी भैन जी, बच्चे किन्नी क देर माँ तो बिना रेंदे, एक ना एक दिन तो विहना ही सी। हाँ जी भैन जी, मैं तो दीपू नू हसदी सी कि तू चोरी चोरी ब्याह करा लिया लड्डू खान दे मारे। नहीं नहीं भैन जी, आ तुहाडे कोल ही बैठी आ, इहनू पुछ लो, अज तां अखबार च कढ़ाया सी, अज तां इहनू देखणगे सानू फिट बैठी, असी नाल ही ले आए। नहीं नहीं तुसी बहुत वधिया कीता, आ नौ वी सुख नाल बहुत सोहनी है। आंटी तुहानू पता है बच्चे भी ना हुण वड्डे हो गए आ, वीरा तां मना करदा सी व्याह नहीं कराणा, पर बच्चियां वल देख के लगदा सीगा कि उहनां नू माँ दी लोड़ है। चलो जो भी हुंदा चंगा ही हुंदा, वैसे नौ राणी है कित्थे दी है? आंटी लुधियाणे दे कोल ना पिंड दी है इह, ते इहदा नाम लवप्रीत है। देख लवप्रीत, मैं इन्हां दी गुआंढण है, 15 साल हो गए सानू, दोनों का प्यार है साडा, जिद्दां असीं इन्हां नाल निभांदे पए ना, हुण ऐदी तू साडे नाल निभानी है। हाँ जी हाँ जी आंटी ठीक है। मैनूं तां राती मेरे हसबैंड ने दस्सिया कि दीपू ने विआह करा लिया चोरी चोरी, इसी करके मैं तुहाडे कोल आई है कि मैं भैन जी नूं लांभा दे के आवां कि सानूं बुलाया क्यों नहीं। ओ भैन जी फिकर ना करो, तुहाडा लांभा तां ला देंगा, सच पुछो ना, ते मैं ते अज सवेरे अपने वड्डे मुंडे नूं दस्सिया, ओह वी गुस्सा करी जांदा सी। ओह तुसीं मैनूं घंटा पहलां दस दिंदे, मैं तां उसे वेले तैयार होकर चल जावां सी तुहाडे नाल। आंटी मम्मी तुहानूं दस्सी तां जांदे आ, असीं इत्थों सिर्फ ना देखण गए सी, मौके ते सानूं कुड़ी पसंद आई, सारा कुछ सानूं ठीक लग्गिया, ते असीं नाल दे नाल ही चुन्नी चढ़ा के लिया। चलो ठीक है भाई, जिद्दां तुहानूं चंगा लगदा। चलो ठीक है पुत्र, हूँ मैं इतने आँदी जाती रहूँगी। पाल दी है लड्डू, 100 रुपया साड़ी कुड़ी दे सगन नहीं रख के गई हाथ। चलो छड्डो मम्मी, इन्हें तो घंटे बाद तुर ही रहना, वीरा ना रोटी नहीं लैके गया जी, कहने तो रोटी भेज देव। हाँ पुत, तू कट सब्जी, मैं आनी हाँ। पता नहीं लवप्रीत किवें होएगी, विआह ते भी जमा दिल नहीं लग रहा, बस लवप्रीत दा ही ध्यान आई जा रहा।
ਦੀ ਮੈਂ ਕੱਟਾ ਸਬਜੀ ਜਾਂ ਤੁਸੀਂ ਕੱਟ ਲਓ ਫਿਰ ਮੈਂ ਬਣਾ ਦਿੰਨੀ ਆ ਕੋਈ ਨਾ ਭਾਬੀ ਤੂੰ ਆਰਾਮ ਕਰ ਹਲੇ ਨਵੀਂ ਵੀ ਆਈ ਹੈ ਸਾਰੀ ਉਮਰ ਕੰਮ ਹੀ ਕਰਨੇ ਆ ਤੂੰ ਮੈਂ ਬਣਾ ਲਾਂਗੀ ਆਪੇ ਲੈ ਦੀਦੀ ਮੈਂ ਨਾ ਕੱਲੀ ਬਹਿ ਬਹਿ ਬੋਰ ਹੋਈ ਪਈ ਆ ਜੇ ਕੋਈ ਕੰਮ ਕਰਾਂਗੀ ਤੇ ਕੁਝ ਸਿੱਖਣ ਨੂੰ ਹੀ ਮਿਲੇਗਾ ਮੰਮੀ ਇੱਕ ਮਿੰਟ ਇੱਧਰ ਆਈਓ ਹਾਂ ਪੁੱਤ ਕੀ ਗੱਲ ਹੈ ਮੰਮੀ ਭਾਬੀ ਨੇ ਜਿੱਦ ਕਰੀ ਜਾਂਦੀ ਸਬਜੀ ਮੈਂ ਬਣਾਉਣੀ ਆ ਇਹਨੂੰ ਸਮਝਾਓ ਥੋੜਾ ਨਾ ਪੁੱਤ ਅਸੀਂ ਮਾਵਾਂ ਧੀਆਂ ਹੈਗੀਆਂ ਬਣਾ ਲਾਂਗੀਆਂ ਤੂੰ ਆਰਾਮ ਕਰ ਜਾ ਕੇ ਮੰਮੀ ਮੈਂ ਵੀ ਤੇ ਇਹੀ ਸਮਝਾਉਣੀ ਪਈ ਆ ਸਮਝਦੀ ਨਹੀਂ ਪਈ ਮੰਮੀ ਫਿਰ ਕੀ ਹੋ ਗਿਆ ਇਹ ਵੀ ਤਾਂ ਮੇਰਾ ਹੀ ਘਰ ਹੈ ਜੇ ਮੈਂ ਕੰਮ ਕਰ ਲੂੰਗੀ ਤੇ ਫਿਰ ਕੀ ਹੋ ਜਾਊਗਾ ਹਾਏ ਅੱਜ ਮੰਮੀ ਰੋਟੀ ਬਣਾਉਣਗੇ ਨਹੀਂ ਪੁੱਤ ਹਲੇ ਮੰਮੀ ਰੋਟੀ ਨਹੀਂ ਬਣਾਉਣਗੇ ਹਲੇ 2 ਦਿਨ ਤਾਂ ਹੋਏ ਮੰਮੀ ਦੇ ਵਿਆਹ ਨੂੰ ਲੈ ਦਾਦੀ ਤੁਸੀਂ ਤਾਂ ਕਹਿੰਦੇ ਸੀ ਮੰਮੀ ਸੋਹਣੀਆਂ ਸੋਹਣੀਆਂ ਡਿਸ਼ਾਂ ਬਣਾ ਕੇ ਦੇਣਗੇ ਕੋਈ ਨਾ ਤਮੰਨਾ ਤੂੰ ਕੱਲ ਸਕੂਲ ਜਾਣਾ ਨਾ ਕੱਲ ਸਵੇਰੇ ਤੈਨੂੰ ਉੱਠਦੀ ਨੂੰ ਸੋਹਣੀ ਜਿਹੀ ਡਿਸ਼ ਬਣਾ ਦੂੰਗੀ ਕਰੋ ਫਿਰ ਮੰਮੀ ਪ੍ਰੋਮਿਸ असली मम्मी सी ਪਰ ਉਹਨੂੰ ਤੇਰੀ ਤੇ ਤੇਰੇ ਪਿਓ ਦੀ ਕੋਈ ਫਿਕਰ ਨਹੀਂ ਸੀ ਤਾਂ ਹੀ ਤਾਂ ਤੈਨੂੰ ਛੱਡ ਕੇ ਚਲੀ ਗਈ ਪਰ ਸਾਰੇ ਤਾਂ ਕਹਿੰਦੇ ਸੀ ਡੈਡੀ ਸ਼ਰਾਬ ਪੀਂਦੇ ਸੀ ਉਹ ਤਾਂ ਮੰਮੀ ਛੱਡ ਕੇ ਗਈ ਸੀ ਪੁੱਤ ਲੋਕੀ ਤਾਂ ਨਾ ਬੱਚਿਆਂ ਨੂੰ ਭੜਕਾਉਣ ਪਿੱਛੇ ਬਹੁਤ ਝੂਠ ਬੋਲਦੇ ਨੇ ਪਰ ਤੂੰ ਕਿਸੇ ਦੀ ਗੱਲਾਂ 'ਚ ਨਹੀਂ ਆਉਣਾ ਸਕੂਲੇ ਜਦੋਂ ਮੀਟਿੰਗ ਹੁੰਦੀ ਸੀ ਸਾਰੇ ਬੱਚਿਆਂ ਦੀ ਮੰਮੀ ਨਾਲ ਜਾਂਦੀ ਸੀ ਹੁਣ ਆ ਮੰਮੀ ਮੇਰੇ ਪੇਰੈਂਟਸ ਮੀਟਿੰਗ ਤੇ ਜਾਣਗੇ ਨਾਲ ਹਾਂ ਪੁੱਤ ਇਹ ਮੰਮੀ ਤੇਰੇ ਨਾਲ ਪੀਟੀਐਮ ਤੇ ਵੀ ਜਾਣਗੇ ਤੇ ਤੇਰੇ ਨਾਲ ਬਾਜ਼ਾਰ ਵੀ ਜਾਣਗੇ ਤੇ ਤੇਰੇ ਨਾਲ ਖੇਡਣਗੇ ਵੀ ਮੈਂ ਆਪਣੀ ਸਹੇਲੀਆਂ ਨੂੰ ਵੀ ਫੋਨ ਕਰਕੇ ਦੱਸਤਾ ਕਿ ਮੇਰੀ ਨਵੀਂ ਮੰਮੀ ਆਈ ਹੈ ਅੱਛਾ ਜੀ ਨਾਲੇ ਮੈਂ ਮਾਨਵਵੀਰ ਨੂੰ ਵੀ ਦੱਸਤਾ ਕੀ ਕਹਿੰਦਾ ਫਿਰ ਤੇਰਾ ਮਾਨਵਵੀਰ ਮਾਨਵਵੀਰ ਪੁੱਛਦਾ ਸੀ ਕਿ ਨਵੀਂ ਮੰਮੀ ਕਿੱਦਾਂ ਦੀ ਹੈ ਤੂੰ ਕੀ ਕੀਆ ਫਿਰ ਮੈਂ ਫਿਰ ਦੱਸਤਾ ਜਿੱਦਾਂ ਪਹਿਲੇ ਮੰਮੀ ਗੋਰੀ ਗੋਰੀ ਸੀ ਉਦਾਂ ਆ ਵੀ ਮੰਮੀ ਗੋਰੀ ਗੋਰੀ ਹੈ ਹਾਂਜੀ ਮੰਮੀ ਆਵਾਜ਼ਾਂ ਮਾਰਦੇ ਸੀ ਕੀ ਹੋ ਗਿਆ ਮੈਂ ਕਹਿੰਦੀ ਸੀ ਲਵਪ੍ਰੀਤ ਦੇ ਘਰ ਨਾ ਗੇੜਾ ਗੁੜਾ ਮਾਰਿਆ ਉਹ ਜਰਾ ਜਾ ਕੇ ਤੇ ਨਾਲੇ ਤੂੰ ਪਵਨ ਨੂੰ ਕਹਿਤਾ ਸੀ ਵੀ ਸ਼ਾਮੀ ਜਰਾ ਜਲਦੀ ਆ ਜੀ ਹਾਂਜੀ ਮੰਮੀ ਮੈਂ ਸਵੇਰੇ ਕੀਤੀ ਸੀ ਇਹਨਾਂ ਦੇ ਨਾਲ ਗੱਲ ਕਹਿੰਦੇ ਕਿ ਦੀਵਾਲੀ ਕਰਕੇ ਨਾ ਕੰਮ ਤੇਜ਼ੀਆਂ ਤੇ ਆ ਤੇ ਵਿਆਹ ਕਰਕੇ ਵੀ ਬਹੁਤ ਛੁੱਟੀਆਂ ਹੋ ਗਈਆਂ ਨੇ ਪਹਿਲਾਂ ਹੀ ਤੇ ਹੋਰ ਛੁੱਟੀਆਂ ਹੋਣੀਆਂ ਨਹੀਂ ਮੈਂ ਕਹਿੰਦੀ ਸੀਗੀ ਵੀ ਜੈਸਮੀਨ ਵੀ ਵਿਆਹ ਤੇ ਗਈ ਹੋਈ ਏ ਤੇ ਪਵਨ ਨੂੰ ਵੀ ਨਹੀਂ ਛੁੱਟੀ ਹੋਣੀ ਤੇ ਮੈਂ ਕਹਿੰਦੀ ਸੀ ਤੂੰ ਹੀ ਜਰਾ ਗੇੜਾ ਕੱਢਿਆ ਨਿਆਣੇ ਮੈਂ ਸਾਂਭ ਲੈਣੀ ਆ ਮੰਮੀ ਮੈਂ ਇਕੱਲੀ ਜਾਊਂਗੀ ਤੇ ਅਗਲੇ ਸੋਚਣਗੇ ਨਹੀਂ ਵੀ ਪਰਿਵਾਰ ਨਹੀਂ ਆਇਆ ਵੀ ਇਹ ਇਕੱਲੀ ਤੁਰੀ ਆਈ ਹੈ ਪਹਿਲੇ ਤੂੰ ਗੇੜਾ ਕੱਢਿਆ ਫਿਰ ਮੈਂ ਗੇੜਾ ਕੱਢ ਆਉਂਗੀ ਕਿਉਂਕਿ ਉਧਰ ਕਿਸੇ ਨਾ ਕਿਸੇ ਨੂੰ ਤਾਂ ਜਾਣਾ ਚਾਹੀਦਾ ਹੀ ਹੈ ਮੰਮੀ ਕੱਲ ਨਹੀਂ ਤਾਂ ਪਰਸੋਂ ਜੈਸਮੀਨ ਦੀਦੀ ਨੇ ਆਈ ਜਾਣਾ ਵਿਆਹ ਤੋਂ ਮੈਂ ਉਹਨਾਂ ਨਾਲ ਹੀ ਚੱਲ ਜਾਊਂਗੀ ਫਿਰ ਉਹਦੇ ਨਾਲ ਵੀ ਚੱਲ ਜਾਈ ਤੂੰ ਜੈਸਮੀਨ ਦੇ ਪਰ ਇੱਕ ਵਾਰੀ ਨਾ ਮੈਂ ਕਹਿੰਦੀ ਸੀ ਤੂੰ ਜਾ ਆ ਕਿਉਂਕਿ ਜੋ ਅੱਗੇ ਕੁੜੀ ਨਾਲ ਹੁੰਦਾ ਰਿਹਾ ਨਾ ਉਹ ਢਿੱਡ ਵਿੱਚ ਲੁਕਾਉਂਦੀ ਰਹੀ ਏ ਚਲੋ ਠੀਕ ਹੈ ਮੰਮੀ ਤੁਸੀਂ ਫਿਰ ਬੱਚੇ ਦੇਖ ਲਓ ਤੇ ਸਭ ਤੋਂ ਛੋਟੀ ਕੁੜੀ ਨੂੰ ਮੈਂ ਨਾਲ ਲੈ ਜਾਨੀ ਆ ਜੇ ਜਾਂਦੇ ਹੀ ਤੈਨੂੰ ਲਵਪ੍ਰੀਤ ਨਾਲ ਕੱਲਿਆਂ ਗੱਲ ਕਰਨ ਦਾ ਮੌਕਾ ਮਿਲ ਜੇ ਨਾ ਤਾਂ ਉਹਨੂੰ ਕਹੀਂ ਵੀ ਕਿਤੇ ਇੱਥੇ ਤਾਂ ਨਹੀਂ ਤੂੰ ਜ਼ਬਰਦਸਤੀ ਰਹਿੰਦੀ ਪਈ ਮੰਮੀ ਹਲੇ 2-3 ਦਿਨ ਤਾਂ ਹੋਏ ਨੇ ਉਹਦੇ ਵਿਆਹ ਨੂੰ ਹਲੇ ਉਹਨੂੰ ਉਸ ਘਰ ਦੇ ਮਾਹੌਲ ਦਾ ਕੀ ਪਤਾ ਲੱਗਣਾ ਉਹਨੂੰ ਤਾਂ ਹਲੇ 1-2 ਮਹੀਨਾ ਲੱਗੂਗਾ ਹਾਂ ਮੈਂ ਜਾ ਕੇ ਉਹਦਾ ਹਾਲ ਚਾਲ ਜ਼ਰੂਰ ਪੁੱਛ ਲੈਂਦੀ ਹਾਂ ਉਹਨੂੰ ਚੱਲ ਫਿਰ ਇੱਦਾਂ ਕਰ ਵੀ ਟਾਈਮ ਸਿਰ ਜਾ ਆ ਤੇ ਟਾਈਮ ਸਿਰ ਨਾ ਮੁੜ ਵੀ ਆਈ ਚਲੋ ਠੀਕ ਹੈ ਮੰਮੀ ਤੁਸੀਂ ਇਹਨੂੰ ਦੇਖ ਲਓ ਤੇ ਮੈਂ ਛੋਟੀ ਨਾਲ ਲੈ ਕੇ ਚੱਲ ਜਾਂਦੀ ਹਾਂ ਕਿੱਦਾਂ ਮਾਸੀ ਜੀ ਕੁੜੀ ਸਾਡੀ ਠੀਕ ਹੈ ਕੋਈ ਲੰਬਾ ਤਾਂ ਨਹੀਂ ਉਹ ਪੁੱਤ ਜੇ ਕੋਈ ਲੰਬਾ ਹੋਇਆ ਵੀ ਤਾਂ ਅਸੀਂ ਸਮਝਾ ਦਾਂਗੇ
ਤੁਹਾਨੂੰ ਥੋੜੀ ਕਹਾਂਗੇ। ਰਾਧਿਕਾ ਦੀਦੀ ਤੁਸੀਂ ਇੱਥੇ ਜਦੋਂ ਮਰਜ਼ੀ ਆਓ ਭਾਬੀ ਨੂੰ ਮਿਲਣ, ਪਰ ਕਦੇ ਇਹ ਨਾ ਕਹੀਓ ਵੀ ਇਹਨਾਂ ਨੂੰ 2-3 ਦਿਨ ਵਾਸਤੇ ਆਪਣੇ ਨਾਲ ਲੈ ਕੇ ਜਾਣਾ, ਕਿਉਂਕਿ ਸਾਡਾ ਇਹਨਾਂ ਬਿਨਾਂ ਹੁਣ ਜੀ ਨਹੀਂ ਲੱਗਦਾ। ਕਿੱਦਾਂ ਨੋਣਿਆ ਮੋਣਿਆ, ਠੀਕ ਹੈ ਨਾ ਤੂੰ? ਹਾਂਜੀ ਭਾਬੀ ਠੀਕ ਹਾਂ ਮੈਂ। ਟੀਨਾ ਦੀਦੀ ਵੀ ਪੂਰਾ ਧਿਆਨ ਰੱਖਦੇ ਨੇ ਤੇ ਮੰਮੀ ਜੀ ਵੀ। ਨਾ ਨਾ ਪੁੱਤ, ਜੇ ਸਾਡੇ ਕੰਨੀ ਤੁਹਾਨੂੰ ਕਮੀ ਹੈ ਨਾ ਕੋਈ, ਤੇ ਭਾਬੀ ਆਪਣੀ ਨੂੰ ਦੱਸ ਦੇ, ਸਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਸਾਡੇ 'ਚ ਕੀ ਕਮੀ ਹੈ। ਚਲੋ ਇੱਦਾਂ ਕਰੋ, ਤੁਸੀਂ ਗੱਲਾਂ ਮਾਰੋ, ਮੈਂ ਪਾਣੀ ਲੈ ਕੇ ਆਉਂਦੀ ਹਾਂ। ਭਾਬੀ ਵੀਰਾ ਕਿੱਥੇ ਹੈ? ਨਾ ਜੈਸਮੀਨ ਭਾਬੀ ਆਏ ਤੇ ਨਾ ਹੀ ਮੰਮੀ ਆਏ, ਤੁਹਾਨੂੰ ਇਕੱਲਿਆਂ ਨੂੰ ਹੀ ਭੇਜ ਦਿੱਤਾ। ਤੈਨੂੰ ਪਤਾ ਲਵਪ੍ਰੀਤ, ਦੀਵਾਲੀ ਕਰਕੇ ਨਾ ਤੇਰੇ ਵੀਰੇ ਦੇ ਕੰਮ ਤੇ ਬਹੁਤ ਤੇਜ਼ੀ ਹੈ, ਤਾਂ ਕਰਕੇ ਉਹਨਾਂ ਨੂੰ ਛੁੱਟੀ ਨਹੀਂ ਸੀ ਮਿਲਣੀ। ਤੇ ਜੈਸਮੀਨ ਦੀਦੀ ਵਿਆਹ ਕਰਕੇ ਬਿਜ਼ੀ ਸੀ, ਪੇਕੇ ਗਏ ਹੋਏ ਨੇ, ਤੇ ਮੰਮੀ ਕਹਿੰਦੇ ਮੈਂ ਜਵਾਕ ਦੇਖ ਲੈਂਦੀ, ਤੂੰ ਜਾ ਕੇ ਲਵਪ੍ਰੀਤ ਦਾ ਹਾਲ ਚਾਲ ਪੁੱਛ ਕੇ ਆ। ਪੁੱਤ ਜਲਦੀ ਆ ਜੀ। ਚੱਲ ਪੁੱਤ ਤੁਸੀਂ ਨਨਾਣ ਭਰਜਾਈ ਨਾ ਗੱਲਾਂ ਕਰੋ, ਮੈਂ ਚਾਹ ਬਣਾ ਕੇ ਲਿਆਈ। ਭਾਬੀ ਸੱਚ ਕਹਾਂ ਨਾ ਤੇ ਇੱਥੇ ਦਿਲ ਨਹੀਂ ਲੱਗਦਾ, ਤੁਹਾਡੇ ਤੇ ਜੈਸਮੀਨ ਭਾਬੀ ਨਾਲ ਰਹਿਣ ਨੂੰ ਬਹੁਤ ਦਿਲ ਕਰਦਾ ਹੈ। ਪਾਗਲ, ਨੂੰਹਾਂ ਤਾਂ ਨਾ ਸਹੁਰੇ ਵਸਦੀਆਂ ਚੰਗੀਆਂ ਲੱਗਦੀਆਂ, ਪੇਕੇ ਘਰ ਥੋੜਾ ਨਾ। ਪਰ ਨਾ ਭਾਬੀ ਇੱਥੇ ਰਹਿਣਾ ਨਾ ਬੜਾ ਅਜੀਬ ਜਿਹਾ ਲੱਗ ਰਿਹਾ। ਚੱਲ ਟਾਈਮ ਦੇ ਹਿਸਾਬ ਨਾਲ ਐਡਜਸਟਮੈਂਟ ਤਾਂ ਹੋ ਹੀ ਜਾਂਦੀ ਹੈ, ਮੈਂ ਤੇਰੀ ਸੱਸ ਨੂੰ ਮਿਲਦੀ ਹਾਂ ਤੇ ਚੱਲਦੀ ਹਾਂ। ਮੰਮੀ ਰੋਟੀ ਬਣ ਗਈ, ਪਾ ਦਿਓ ਮੈਨੂੰ। ਰੋਟੀ ਬਣ ਵੀ ਗਈ ਆ ਤੇ ਦੇ ਵੀ ਦਿੰਦੀ ਆ, ਪਰ ਨਾ ਤੈਨੂੰ ਕਿੰਨੀ ਵਾਰ ਸਮਝਾਇਆ ਤੂੰ ਨਹੀਂ ਸੁਧਰਨਾ। ਜ਼ਿਆਦਾ ਨਾ ਗੱਲਾਂ ਕਰੋ ਮੇਰੇ ਨਾਲ, ਰੋਟੀ ਦਿਓ ਮੈਨੂੰ, ਜਨਾਨੀ ਨੂੰ ਮੈਂ ਆਪੇ ਸਾਂਭ ਲੂੰਗਾ। ਜਾ ਵੇ ਅੰਦਰ, ਦੇ ਦਿੰਦੀ ਆ ਰੋਟੀ, ਤੂੰ ਨਹੀਂ ਸੁਧਰਨਾ, ਜੇ ਉਹਨੂੰ ਪਤਾ ਲੱਗਦਾ ਨਾ ਤੇ ਲੱਗੀ ਜਾਵੇ। ਮੰਮੀ ਜਿਸ ਦਿਨ ਉਹਨੇ ਮੈਨੂੰ ਫੜ ਲਿਆ ਨਾ ਕਿ ਦਾਰੂ ਪੀਤੀ ਹੈ, ਜਿੰਨੇ ਪੈਸੇ ਕਹੂੰਗੇ ਉਨੇ ਪੈਸੇ ਦਊਂਗਾ। ਉਹ ਜਾ ਵੇ ਜਾ ਅੰਦਰ, ਦੇਨੀ ਆ ਰੋਟੀ। ਲੱਗ ਗਿਆ ਦਿਲ? ਸਾਰਾ ਦਿਨ ਤਾਂ ਇਸੇ ਕਮਰੇ 'ਚ ਰਹਿੰਦੀ ਆ, ਕਿੱਦਾਂ ਦਿਲ ਲੱਗੂਗਾ? ਘਰੇ ਬੱਚੇ ਹੈ, ਮੰਮੀ ਹੈ, ਟੀਨਾ ਹੈ, ਦਿਲ ਕਿੱਦਾਂ ਨਹੀਂ ਲੱਗਦਾ? ਉਹਨਾਂ ਨਾਲ ਗੱਲਬਾਤ ਕਰਿਆ ਕਰ। ਤੁਸੀਂ ਤਾਂ ਸਵੇਰ ਦੇ ਗਏ ਸ਼ਾਮਾਂ ਨੂੰ ਘਰੇ ਆਉਂਦੇ ਹੋ, ਦਿਨੇ ਘੱਟੋ ਘੱਟ ਰੋਟੀ ਖਾਣੀ ਆ ਜਾਇਆ ਕਰੋ, ਤੁਹਾਡਾ ਆਪਣਾ ਹੀ ਕੰਮ ਹੈ, ਕਿਹੜਾ ਤੁਸੀਂ ਨੌਕਰੀ ਕਰਦੇ ਹੋ? ਕੋਈ ਨਾ, ਥੋੜ੍ਹੇ ਦਿਨਾਂ ਤੋਂ ਦੇਖ ਲੈਂਦਾ ਫਿਰ। ਤੁਹਾਡੇ ਮੂੰਹ 'ਚੋਂ ਅੱਜ ਫਿਰ ਸਮੈਲ ਆ ਰਹੀ ਹੈ, ਕੱਲ੍ਹ ਸੰਤਰੇ ਦੀ ਆ ਰਹੀ ਸੀ ਅਤੇ ਅੱਜ ਸੇਬ ਦੀ ਆ ਰਹੀ ਹੈ, ਤੁਸੀਂ ਦੁਕਾਨ 'ਤੇ ਕੋਈ ਟੌਫੀਆਂ ਵਗੈਰਾ ਖਾਂਦੇ ਹੋ? ਨਾ ਨਾ, ਮੈਨੂੰ ਦੁਕਾਨ 'ਤੇ ਭੁੱਖ ਲੱਗ ਗਈ ਸੀਗੀ ਤਾਂ ਮੈਂ ਸੇਬ ਵਾਲਾ ਜੂਸ ਪੀ ਕੇ ਆਇਆ। ਭਾਵੇਂ ਜਿਹੜਾ ਮਰਜ਼ੀ ਜੂਸ ਪੀਤਾ ਹੋਵੇ, ਪਰ ਇੰਨੀ ਸਮੈਲ ਤਾਂ ਨਹੀਂ ਆਉਂਦੀ ਜਿੰਨੀ ਆਹ ਵਾਲੀ ਆਉਂਦੀ ਪਈ ਆ, ਕਿਤੇ ਤੁਸੀਂ ਐਕਸਪਾਇਰੀ ਜੂਸ ਤਾਂ ਨਹੀਂ ਪੀ ਲਿਆ? ਮੈਂ ਆਇਆ ਮਾੜਾ ਜਿਹਾ ਕੰਮ ਜਾ ਕੇ, ਮੈਨੂੰ ਕੰਮ ਯਾਦ ਆ ਗਿਆ ਕੋਈ। ਬੂਟ ਨਾ ਪੁਰਾਣੇ ਹੋ ਗਏ ਆ, ਫਸਣ ਲੱਗ ਗਏ ਆ, ਤੁਸੀਂ ਇਹ ਨਾ ਸੋਚਿਓ ਕਿ ਮੈਂ ਡਿੱਗਣ ਲੱਗਾ ਸੀ। ਹਾਏ ਯਾਰ, ਕਿੰਨੀਆਂ ਨਾ ਅਸਰ ਤੇਜ਼ ਆ ਇਹਦੀਆਂ, ਹਾਲੇ ਤਾਂ ਮੈਂ 2 ਪੈਕ ਛੋਟੇ ਛੋਟੇ ਲਾਏ ਸੀਗੇ। ਹਾਲੇ ਯਾਰ ਮਾੜਾ ਜਿਹਾ ਕੁਛ ਬੋਲਿਆ, ਜਦ ਹੀ ਸਮੈਲ ਚੜ ਗਈ। ਦੀਪੂ ਕੋਈ ਦਾ ਹੱਲ ਕਰਨਾ ਪੈਣਾ ਵੀਰੇ, 2 ਪੈਗ ਲਾ ਕੇ ਜਾਂਦਾ, ਸਾਰੀ ਰਾਤੀ ਅੱਖ ਖੁੱਲ ਜਾਂਦੀ ਹੈ, ਹੁਣ ਵੀ ਸਾਰੀ ਖਾਧੀ ਪੀਤੀ ਉਤਾਰਦੀ ਮੇਰੀ। ਇੱਦਾਂ ਕਰਦਾ 2 ਪੈਗ ਤਾਂ ਬਾਹਰੋਂ ਲਾ ਕੇ ਆਇਆ ਕਰੂੰਗਾ, ਅਤੇ ਬੋਤਲ ਲੁਕਾਨਾ ਕੋਠੇ, ਜੁਰੇ ਸੋ ਜਾਇਆ ਕਰੂੰਗੀ ਨਾ, ਫਿਰ ਮੋਟੇ ਮੋਟੇ 2 ਲਾਇਆ ਕਰੂੰਗਾ। ਹਾਂ ਦੀਪੂ ਵੀਰੇ, ਆਹ ਸਕੀਮ ਪਾਸ ਹੋਊਗੀ ਤੇਰੀ, ਜੇ ਨੀਂਦ ਨਾ ਆਈ ਮੈਂ ਤਾਂ ਪਾਗਲ ਹੋ ਜਾਊਂਗਾ।
चल बोतल डिग्गी च पई है, उपर जाके फिट करके आना कि ਕਿੰਨਾ ਪਿਆਰ ਕਰਦੀ ਸੀ ਮੈਂ ਅੱਜੂ ਨੂੰ, ਮੰਮੀ ਨੂੰ ਤੇ ਪਲਕ ਨੂੰ, ਪਰ ਉਹਨਾਂ ਨੇ ਮੇਰੇ ਨਾਲ ਕਿੰਨਾ ਵੱਡਾ ਧੋਖਾ ਕੀਤਾ ਤੇ ਇਹ ਸਾਰੇ ਮੈਨੂੰ ਕਿੰਨਾ ਪਿਆਰ ਕਰਦੇ ਨੇ। ਭਾਵੇਂ ਮੇਰੇ ਤੋਂ ਉਮਰ 'ਚ ਵੱਡੇ ਨੇ ਪਰ ਫਿਰ ਵੀ ਮੈਨੂੰ ਪਿਆਰ ਤਾਂ ਕਰਦੇ ਨੇ। ਤਮੰਨਾ ਭਾਵੇਂ ਮੇਰੇ ਢਿੱਡੋਂ ਨਹੀਂ ਜੰਮੀ ਪਰ ਫਿਰ ਵੀ ਮੈਨੂੰ ਆਪਣੀ ਮੰਮੀ ਮੰਨਦੀ ਹੈ। ਇੱਥੇ ਆਉਣ ਤੋਂ ਪਹਿਲਾਂ ਮਨ 'ਚ ਡਰ ਤਾਂ ਸੀਗਾ ਕਿ ਇਹ ਸਾਰੇ ਖੜੂਸ ਹੋਣਗੇ, ਪਰ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਹੈਗਾ। ਇਹਨਾਂ ਨੇ ਤਾਂ ਮੇਰੇ ਪਹਿਲੇ ਵਿਆਹ ਦਾ ਜ਼ਿਕਰ ਤੱਕ ਵੀ ਨਹੀਂ ਕੀਤਾ ਤਾਂ ਕਿ ਮੈਂ ਦੁਖੀ ਨਾ ਹੋਵਾਂ। ਅਤੇ ਲਵਪ੍ਰੀਤ, ਹੁਣ ਤੇਰੀ ਇਸ ਘਰ 'ਚ ਨਿਭੇ ਜਾਂ ਨਾ ਨਿਭੇ, ਰਹਿਣਾ ਤਾਂ ਤੈਨੂੰ ਇੱਥੇ ਹੀ ਪੈਣਾ ਅਤੇ ਜਿੱਥੇ ਤੱਕ ਦਿਲ ਕਹਿੰਦਾ ਇਹਨਾਂ ਸਾਰਿਆਂ ਨਾਲ ਤੇਰੀ ਨਿਭੇਗੀ। ਮੇਰੇ ਵੱਲ ਵੇਖ ਕੇ ਹੱਸੀ ਜਾਂਦੀ ਏ, ਮੇਰੀ ਧੀ ਨੂੰ ਮਿਲ ਕੇ ਆਈ ਏ, ਠੀਕ ਹੈ ਨਾ? ਹਾਂਜੀ ਮੰਮੀ, ਤੁਹਾਡੀ ਧੀ ਤਾਂ ਆਪਣੇ ਸਹੁਰੇ ਘਰੇ ਬੜੀ ਖੁਸ਼ ਹੈ ਤੇ ਉਹਦੇ ਚਿਹਰੇ ਤੇ ਅਲੱਗ ਹੀ ਨੂਰ ਆਇਆ ਹੋਇਆ। ਚਲ ਸ਼ੁਕਰ ਹੈ ਰੱਬ ਦਾ, ਧੀ ਮੇਰੀ ਏਦਾਂ ਹੀ ਖੁਸ਼ ਰਵੇ ਤੇ ਹੋਰ ਮੈਨੂੰ ਕੀ ਚਾਹੀਦਾ। ਮੰਮੀ, ਉਹਦੀ ਸੱਸ ਤੇ ਨਨਾਣ ਦਾ ਸੁਭਾਅ ਵਧੀਆ ਆ ਤੇ ਨਾਲੇ ਬੱਚਿਆਂ ਕਰਕੇ ਨਾ ਉਹਦਾ ਮੂੰਹ ਪੈ ਗਿਆ ਹੋਇਆ। ਜਾਂਦੀ ਹੋਈ ਕੁਛ ਲੈ ਗਈ ਸੀ ਨਾ? ਖਾਲੀ ਹੱਥ ਤਾਂ ਨਹੀਂ ਗਈ? ਐਵੇਂ ਕੱਲ ਨੂੰ ਕੁੜੀ ਨੂੰ ਕੋਈ ਤਾਨਾ ਮਿਹਣਾ ਦੇਣ। ਹਾਂਜੀ ਹਾਂਜੀ ਮੰਮੀ, ਫਰੂਟ ਲੈ ਗਈ ਸੀ, ਜੂਸ ਲੈ ਗਈ ਸੀ ਤੇ ਮਿੱਠੇ ਦਾ ਡੱਬਾ ਵੀ ਲੈ ਗਈ ਸੀ ਤੇ ਘਰੇ ਤਮੰਨਾ ਸੀਗੀ ਤੇ ਉਹਦੇ ਲਈ ਮੈਂ ਚਾਕਲੇਟ ਚਿਪਸ ਵੀ ਲੈ ਗਈ ਸੀ। ਚਲ ਚੰਗਾ ਏ, ਪਵਨ ਆਉਂਦਾ ਨਾ ਤੇ ਮੈਂ ਉਹਨੂੰ ਕਹਿੰਦੀ ਹਾਂ ਵੀ 2-3 ਦਿਨ ਨਾ ਕੁੜੀ ਨੂੰ ਇੱਧਰ ਲੈ ਆਵੇ ਕਿਉਂਕਿ ਦੀਵਾਲੀ ਹੈ ਨਾ। ਐ ਤਾਂ ਮੰਮੀ ਉਹ ਗੁੱਸੇ ਹੁੰਦੀ ਪਈ ਸੀ ਵੀ ਮੰਮੀ ਵੀ ਨਹੀਂ ਆਏ, ਜੈਸਮੀਨ ਦੀਦੀ ਵੀ ਨਹੀਂ ਗਏ ਤੇ ਇਹ ਵੀ ਨਹੀਂ ਗਏ ਤੇ ਮੈਂ ਫਿਰ ਉਹਨੂੰ ਸਮਝਾਇਆ ਵੀ ਸਾਰੇ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਨੇ, ਫਿਰ ਉਹ ਸਮਝ ਗਈ। ਮੇਰਾ ਦਿਲ ਤਾਂ ਨਾ ਹੈਗਾ ਏ ਕੁੜੀ ਨੂੰ ਮਿਲਣ ਦਾ, ਪਰ ਨਵਾਂ ਨਵਾਂ ਵਿਆਹ ਹੋਇਆ ਨਾ, ਐਵੇਂ ਮੈਂ ਕਿਹਾ ਉਹਦੀ ਸੱਸ ਤੇ ਉਹਦੀ ਨਨਾਣ ਐ ਨਾ ਕਹਿਣ ਵੀ ਮਾਂ ਇੱਧਰ ਗੇੜੇ ਗੇੜੇ ਮਾਰਦੀ ਰਹਿੰਦੀ ਹੈ। ਮੰਮੀ, ਐ ਤਾਂ ਸੁਭਾਅ ਦੀਆਂ ਤਾਂ ਚੰਗੀਆਂ ਲੱਗਦੀਆਂ ਨੇ ਮਾਵਾਂ ਧੀਆਂ, ਉਹਨਾਂ ਨੂੰ ਦੇਖ ਕੇ ਲੱਗਦਾ ਨਹੀਂ ਵੀ ਉਹ ਸਾਡੀ ਕੁੜੀ ਨੂੰ ਕੋਈ ਤਾਨਾ ਮੀਣਾ ਮਾਰਨਗੀਆਂ। ਬਸ ਮੇਰੀ ਧੀ ਨਾ ਹੁਣ ਇੱਦਾਂ ਹੀ ਖੁਸ਼ ਰਵੇ ਤੇ ਜਿਨ੍ਹਾਂ ਨੇ ਮੇਰੀ ਧੀ ਨਾਲ ਮਾੜਾ ਕੀਤਾ ਨਾ ਉਹਨਾਂ ਨਾਲ ਤੇ ਰੱਬ ਕਰਕੇ ਮਾੜਾ ਹੀ ਹੋਵੇ। ਹਾਂ ਠੀਕ ਹੈ ਬਾਬੀ, ਫਿਰ ਤੁਸੀਂ ਕੱਲ੍ਹ ਆ ਕੇ ਨਾ ਮੈਨੂੰ ਫੋਨ ਕਰ ਦਿਓ ਬੱਸ ਸਟੈਂਡ ਤੇ ਮੈਂ ਲੈ ਜਾਵਾਂਗਾ ਤੁਹਾਨੂੰ। ਠੀਕ ਹੈ। ਤੁਸੀਂ ਦੋਨੇ ਹੱਸੀ ਜਾਂਦੀਆਂ, ਕੀ ਹੋ ਗਿਆ ਮੰਮੀ, ਠੀਕ ਹੈ ਸਭ ਕੁਛ? ਹਾਂ ਪੁੱਤ ਠੀਕ ਹੈ ਸਭ ਕੁਛ। ਰਾਧਿਕਾ ਨਾ ਹੁਣੇ ਹੀ ਮਿਲ ਕੇ ਆਈ ਹੈ ਲਵਪ੍ਰੀਤ ਨੂੰ, ਜੇ ਲਵਪ੍ਰੀਤ ਖੁਸ਼ ਤੇ ਮੈਂ ਖੁਸ਼। ਰਾਧਿਕਾ, ਤੂੰ ਜਾਂਦੀ ਜਾਂਦੀ ਇੱਕ ਲਿਫਾਫਾ ਰੱਖਿਆ ਸੀ ਉੱਪਰ, ਮੈਂ ਉਹ ਲੈ ਕੇ ਗਈ ਹੈ। ਲਿਫਾਫਾ ਜੀ, ਉਹ ਜਿਹੜਾ ਤੁਸੀਂ ਇਹਦੇ ਪ੍ਰੂਫਾਂ ਦਾ ਬਣਾ ਕੇ ਰੱਖਿਆ ਸੀ ਉਹ? ਉਹ ਆਹੋ ਉਹਦੇ ਪ੍ਰੂਫਾਂ ਵਾਲਾ ਲਿਫਾਫਾ। ਮੈਂ ਤੈਨੂੰ ਕਿਹਾ ਤਾਂ ਸੀਗਾ ਕਿ ਮੈਂ ਨਹੀਂ ਜਾ ਸਕਦਾ, ਜੇ ਤੂੰ ਜਾਏਂਗੀ ਤੇ ਲਿਫਾਫਾ ਚੱਕਦੀ ਜਾਈ। ਉਹ ਨਾ ਜੀ, ਮੰਮੀ ਕਹਿੰਦੇ ਸੀ ਲਵਪ੍ਰੀਤ ਦਾ ਹਾਲ ਚਾਲ ਪੁੱਛਿਆ ਤੇ ਉਹ ਕਾਲੀ ਕਾਲੀ 'ਚ ਇੱਥੇ ਹੀ ਰਹਿ ਗਿਆ। ਤੇ ਚੱਲ ਕੋਈ ਗੱਲ ਨਹੀਂ, ਹੁਣ 2-3 ਦਿਨ ਆਪਾਂ ਲੈ ਕੇ ਨਹੀਂ ਆਵਾਂਗੇ ਮਿਲਣ ਵਾਸਤੇ ਤੇ ਉਦੋਂ ਲੈ ਜਾਏਗੀ। ਉਹ ਨਹੀਂ ਮੰਮੀ, ਜਦ ਤੱਕ ਉਹ ਲਵਪ੍ਰੀਤ ਨੂੰ ਇੱਧਰ ਨਹੀਂ ਨਾ ਭੇਜਦੇ ਤੇ ਆਪਾਂ ਨਹੀਂ ਲਵਪ੍ਰੀਤ ਨੂੰ ਲੈਣ ਜਾਣਾ। ਕੱਲ੍ਹ ਨੂੰ ਉੱਧਰ ਸਾਡੇ ਕਾਰਨ ਕੋਈ 19-21 ਹੋ ਗਈ ਤੇ ਆਪਾਂ ਵਜ੍ਹਾ ਕਿਉਂ ਬਣੀਏ? ਨਾਲੇ ਉਹ ਲਿਫਾਫਾ ਦੇਣਾ ਜ਼ਰੂਰੀ ਸੀਗਾ, ਉਹਦੇ ਵਿੱਚ ਮੈਂ ਪੈਸੇ ਜਮ੍ਹਾਂ ਕਰਾ ਕੇ ਲਾਪੀ ਦੀ ਬੈਂਕ ਦੀ ਕਾਪੀ ਰੱਖੀ ਹੋਈ ਹੈ ਜਿਹੜੀ ਉਹਦੀ ਸੱਸ ਦੇ ਹੱਥ ਫੜਾਊਂਗਾ ਅਤੇ ਅਗਲਾ ਨੂੰ ਦੱਸ ਦੂੰਗਾ ਵੀ ਜਿਹੜੇ ਅਸੀਂ ਪੈਸੇ ਜਿੰਨੇ ਕਹੇ ਸੀ ਵਿਆਹ ਤੋਂ ਪਹਿਲਾਂ ਉਹਨੇ ਕੁੜੀ ਦੇ ਖਾਤੇ ਜਮ੍ਹਾਂ ਕਰਾਤੇ ਨੇ ਤੇ ਤੁਸੀਂ ਚੈੱਕ ਕਰ ਲਓ। ਜੇ ਲਵਪ੍ਰੀਤ ਨਾ ਤੁਹਾਨੂੰ ਯਾਦ ਕਰਦੀ ਪਈ ਸੀ ਸਵੇਰੇ ਕੰਮ 'ਤੇ ਜਾਣ ਤੋਂ ਪਹਿਲਾਂ, ਤੁਸੀਂ ਉੱਧਰ ਗੇੜਾ ਹੀ ਕੱਢ ਆਇਓ, ਨਾਲੇ ਉਹਦੀ ਸੱਸ ਨੂੰ ਸਾਰੇ ਪਰੂਫ ਫੜਾਇਓ, ਨਾਲੇ ਆਪਣੀ ਭੈਣ ਨੂੰ ਮਿਲ ਆਇਓ, ਨਾਲੇ ਜਿਹੜੀ ਗੱਲ ਤੁਸੀਂ ਉਹਨਾਂ ਨਾਲ ਕਰ ਸਕਦੇ ਹੋ ਮੈਂ ਥੋੜ੍ਹਾ ਕਰ ਸਕਦੀ ਹਾਂ। ਚੱਲ ਇਹ ਵੀ ਗੱਲ ਠੀਕ ਹੈ, ਮੈਂ ਆਪਣੇ ਹੱਥੀਂ ਸਾਰੇ ਪਰੂਫ ਫੜਾ ਆਊਂਗਾ। ਨਾਲੇ ਜੈਸਮੀਨ ਭਾਬੀ ਤੁਹਾਡੇ ਫੋਨ ਆਇਆ ਸੀ, ਕਹਿੰਦੇ ਕੱਲ੍ਹ ਮੈਂ 1 ਵਜੇ ਤੱਕ ਬੱਸ ਸਟੈਂਡ ਪਹੁੰਚ ਜਾਣਾ ਅਤੇ ਮੈਨੂੰ ਲੈ ਜੀ ਅਤੇ ਸਵੇਰੇ ਫਿਰ ਜਲਦੀ ਉੱਠ ਕੇ ਦੇਖਦੇ ਹਾਂ ਕਿੱਦਾਂ ਕਰਨਾ ਹੈ। ਮੈਨੂੰ ਰੋਟੀ ਲਿਆ ਕੇ ਦੇ ਹੁਣ। ਮੰਮੀ, ਹੁਣ ਮੈਨੂੰ ਇੰਨਾ ਪਤਾ ਹੈ ਕਿ ਲਵਪ੍ਰੀਤ ਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਮੁਸੀਬਤ ਨਹੀਂ ਆਊਗੀ। ਮੁਸੀਬਤ? ਮੈਂ ਤਾਂ ਪਾਦੂਆਂ ਦੀ ਜ਼ਿੰਦਗੀ 'ਚ ਖਿਲਾਰਾ। ਜਦ ਪਤਾ ਸੀ ਕੁੜੀ ਦੇ ਨਿਆਣਾ ਨਹੀਂ ਹੋਣਾ ਫਿਰ ਦੀਪੂ ਨੇ ਵਿਆਹ ਕਿੱਦਾਂ ਕਰਵਾ ਲਿਆ? ਮੈਨੂੰ ਲੱਗਦਾ ਦੀਪੂ ਨੂੰ ਕੁਛ ਨਹੀਂ ਪਤਾ। ਮੈਂ ਹੁਣੇ ਹੀ ਜਾਂਦੀ ਹਾਂ ਦੁਕਾਨ 'ਤੇ ਅਤੇ ਦੀਪੂ ਨੂੰ ਸਾਰਾ ਕੁਛ ਦੱਸ ਕੇ ਆਉਂਦੀ ਹਾਂ।